ਸਤਿ ਸ਼੍ਰੀ ਅਕਾਲ ਦੋਸਤੋ, ਮਾਡਰਨ ਖੇਤੀ ਟੀਵੀ ਚੈਨਲ 'ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ 2019 ਮਾਡਲ ਨਿਊ ਹਾਲੈਂਡ ਕੰਪਨੀ ਦੀ ਬੇਲਰ ਹੈ ਜਿਹੜਾ ਉਹ ਦਿਖਾ ਰਹੇ ਹਾਂ। ਆਪਾਂ ਕਿਵੇਂ ਵਰਕਿੰਗ ਕਰਦਾ ਸਾਰਾ ਦਿਖਾਵਾਂਗੇ। 2000 ਮਾਡਲ ਜੌਨ ਡੀਅਰ 2010 LG ਮਾਡਲ ਹੈ। ਸਫਾਈ ਥੋੜੀ ਜੀ ਰੀਪਰ ਕਾਰਨ ਥੋੜੀ ਜਿਹੀ ਘੱਟ ਆਈ ਆ, ਖਰਚੇ ਉਹਨੇ ਛੱਡਤੇ, ਪਰ ਚਲੋ ਕੋਈ ਦਿੱਕਤ ਨਹੀਂ ਹੈਗੀ। ਮੋਟਾ ਫੂਸ ਆ ਜਿਹੜਾ ਉਹ ਚੱਕਿਆ ਗਿਆ, ਤੇ ਬਾਕੀ ਖਰਚਿਆਂ ਦਾ ਰੇਹ ਪਊਗਾ ਖੇਤਾਂ ਦੇ ਵਿੱਚ।